घटना आई भी मेरी थी ना संदीप सिंह जड़ा जोगिंदर सिंह ते जोगिंदर सिंह जड़ा वो मुंडा जगीर सिंह दा इन्हां रल के सारा काम कीता है। की कीता? मेरी धी कढ़ाई जे पुछिया मेरे पुत्र ने ते ना कोई गलबात नहीं अगों अगों टीचरां करते मखौल करते फिर इन्हें आ गया भी जिथे भी है मैनू दस ही चढ़ो मैनू दसो कुछ ना कुछ फिर पुलिस को गया पुलिस ने नहीं सुनी फिर बटाले भी गया तो बटाले भी नहीं किसी ने सुनवाई की बटाले भी हो गया किसी ने नहीं सुनी भी कोई भी तेरी किसी पास गल हल होगी किसी भी नहीं की पुत्र का एक्सीडेंट होया तो नहीं किसी ने पूछा जो पुलिस वाल जाने तो आते हैं भी अही तो पैसे कोलों लाउन डे जो कई बंद आखिया ये सारे पिंड नूं पता है ये मैंने दस भी आते मैं हजे लगी माड़े बंदे गरीब बंदे साढ़े को अं कितों पैसे चाड़ हल हो जाएगा माड़े ने की करना कोई जरा कोई के दी मेरी इथे कोई नहीं सुनता एहो ही है धमकियां देंदे चेहरा गली घेरदे ने भाई तुसीं साढ़े ना फैसला कर दो साढ़े ना सलाह कर लो इन्हें हाड़ी बीती कराने वास्ते वह मुंडे ना कुड़ी कढ़ाई है इनू फोन भी आता वै सब कुछ होंगे अगों मैनू टीचर करता वै मैं कुछ भी जो मैनू हो जाए एक सरवण सिंह आई एस हों चौंकी हचवाल तो पता नहीं कि मैनू इन्ना नहीं पता भी थानेदार आओ सरवण सिंह ये सारे मिल के ना इन्हें मेरी भैन की इज्जत साढ़े घर की इज्जत तो ना ही पुलिस कोई कार्रवाई कर रही है ना ही फंड ही उन्होंने पुलिस वाल बड़े गेड़े मारे मैं जिदन का आया कुछ नहीं अगो दसते फड़ लेने इन्होंने जोगिंदर सिंह ने संदीप सिंह ने उन्होंने टीचर कीतिया ताड़ी भैन निकल गई वो जे इदा माहौल बहुत किए उन्हें इस करके दवाई सर जोड़ा केस होया ना मेरे तो सरासर झूठा केस है तो सर मैं सगों जिदन मैं पता लगता ना भी मेरे ड्राइवर ने गलत काम करता है जोड़ा मुंडा मरिया जसविंदर सिंह मैं उस मुंडे ना तीन दिन वो जाता रहा वो भैन लगन वास्ते जिते वह कहता रहा मैं वो जाता रहा वो को एक रुपये का तेल भी नहीं पवाया हाँ जे उन्होंने परिवार को मेरे ते डाउट है कोई तो मैं अपना सारा परिवार लैके गुरद्वारा साहब चला जाता वा जे मेरा एक पॉइंट भी कोई दोष है वो तो मैं सहु खाने तैयार हाँ वेखो जी साडा तो लेना देना इस गल दे विच कोई भी नहीं ना कोई सानू पता की बनया किदां बनया साडा ड्राइवर जरूर मशीन चलाउंदा है जी ते वह मतलब इन्होंने घर वालों का तो दोष कोई नहीं गा घटना आई भी मेरी धी ना संदीप सिंह जड़ा जोगिंदर सिंह तो जोगिंदर सिंह जड़ा वो मुंडा जगीर सिंह का इन्हें रल के सारा काम किया मेरी धी कढ़ाई जे पूछा मेरे पुत्र ने तो ना कोई गलबात नहीं अगों अगों टीचर करते मखौल करते फिर इन्हें आ गया भी जिथे भी है मैं दस ही चढ़ो मैनू दसो कुछ ना कुछ फिर पुलिस को गया पुलिस ने नहीं सुनी फिर बटाले भी गया तो बटाले भी नहीं किसी ने सुनवाई की बटाले भी हो गया किसी ने नहीं सुनी भी कोई भी तेरी किसी पास गल हल होगी किसी भी नहीं की पुत्र का एक्सीडेंट होया तो नहीं किसी ने पूछा जो पुलिस वाल जाने तो आते हैं भी अही तो पैसे
ਕੋਲੋਂ ਲਾਉਣ ਡੇ ਹਾਂ ਜੇ ਕਈਆਂ ਬੰਦਿਆਂ ਆਖਿਆ ਅਤੇ ਇਹ ਸਾਰੇ ਪਿੰਡ ਨੂੰ ਪਤਾ ਇਹਦੇ ਮੈਨੂੰ ਦਾ ਹਜੇ ਵੀ ਆਉਂਦੇ ਅਤੇ ਮੈਨੂੰ ਹਜੇ ਲੱਗੀ ਨਹੀਂ ਗੀ ਅਤੇ ਇਹਨੂੰ ਅਸੀਂ ਤੁਹਾਨੂੰ ਮਾਰ ਦਿਆਂਗੇ ਸਾਰੇ ਟੱਬਰ ਛੱਡਾਂਗੇ ਨਹੀਂ ਤੁਹਾਡੇ ਬੇਟੇ ਜਸਵਿੰਦਰ ਨਾਲ ਕੀ ਹੋਇਆ ਫਿਰ ਜਸਵਿੰਦਰ ਸਿੰਘ ਨੇ ਇਹ ਕਿਹਾ ਵੀ ਦੌੜ ਭੱਜ ਨੇ ਪੂਰੀ ਪੰਜ ਸੱਤ ਦਿਨ ਲਾਈ ਕਿਸੇ ਨੇ ਸੁਣਾਈ ਕੀਤੀ ਉਹਨੇ ਵਾਰ ਕੇ ਅਤੇ ਆਪਣਾ ਆਪਣਾ ਆਪ ਖਤਮ ਕਰ ਛੱਡਿਆ ਕੋਈ ਵੀਡੀਓ ਵੀ ਬਣਾਈ ਸੀ ਉਹਨੇ ਆਪਣੇ ਆਤਮਾ ਤੇ ਆਪਣੇ ਵੀਡੀਓ ਨੇ ਬਣਾਈ ਹੈ ਉਹਨੇ ਇਹ ਨਹੀਂ ਹੈ ਵਿੱਚ ਉਹਨੇ ਆਖਿਆ ਉਹਨੇ ਇਹ ਵੀਡੀਓ ਬਣਾਈ ਹੈ ਵੀ ਮੇਰੇ ਦੋਸ਼ੀ ਹੈ ਜੋਗਿੰਦਰ ਸਿੰਘ ਅਤੇ ਸੰਦੀਪ ਸਿੰਘ ਅਤੇ ਉਹਨਾਂ ਦਾ ਡਰਾਈਵਰ ਹੈ ਜੱਸੀ ਪੀ ਵਾਲਾ ਇਹ ਪੈਸੇ ਦੇ ਕੇ ਛੁੱਟ ਜਾਂਦੇ ਨੇ ਇਹ ਆਪਣਾ ਜਿਹੜਾ ਖਰਚ ਕਰ ਲੈਂਦੇ ਨੇ ਕੰਮ ਪੁਲਿਸ ਨੇ ਕੋਈ ਕੇਸ ਦਰਜ ਕੀਤਾ ਹੈ ਉਹਨੇ ਪਰਚਾ ਦਰਜ ਕੀਤਾ ਵੀ ਉਹਨੂੰ ਕੀਤਾ ਕੁਛ ਨਹੀਂ ਫੜਿਆ ਨਹੀਂ ਕੋਈ ਨਹੀਂ ਫੜਿਆ ਕੀ ਚਾਹੁੰਦੇ ਤੁਸੀਂ ਅਸੀਂ ਕਹਿੰਦੇ ਹਾਂ ਇਨਸਾਫ ਮਿਲੇ ਕੀ ਲੱਗਦਾ ਕਿਉਂ ਨਹੀਂ ਤੁਹਾਨੂੰ ਇਨਸਾਫ ਮਿਲ ਪਾ ਰਿਹਾ ਉਹ ਪੈਸੇ ਵਾਲੇ ਨੇ ਤਕੜੇ ਬੰਦੇ ਨੇ ਮਾੜੇ ਬੰਦੇ ਗਰੀਬ ਬੰਦੇ ਸਾਡੇ ਕੋਲ ਕੀ ਅਸੀਂ ਕਿੱਥੋਂ ਪੈਸਾ ਚਾੜ ਮਾਤਾ ਜੀ ਤੁਸੀਂ ਆਪਣੇ ਮੈਂਬਰ ਦੇ ਦੋ ਗਵਾ ਲੈਣਾ ਤੇ ਸਾਡੇ ਕੋਲ ਕੀ ਆ ਦੇਖੋ ਕਿਹੜਾ ਪੈਸਾ ਹੈ ਜਿਹੜਾ ਅਸੀਂ ਪੈਸਾ ਚਾੜ ਪੈਸੇ ਵਾਲੇ ਨੇ ਆਖਣਾ ਵੀ ਪੈਸਾ ਚੜ੍ਹੀ ਜਾਂਦੇ ਤਾਂ ਸਾਡਾ ਹੱਲ ਹੋਈ ਜਾਏਗਾ ਅਤੇ ਅਸੀਂ ਮਾੜੇ ਨੇ ਕੀ ਕਰਨਾ ਕੋਈ ਜਨਾਈ ਕੋਈ ਕਿਸੇ ਦੀ ਮੇਰੀ ਇੱਥੇ ਕੋਈ ਨਹੀਂ ਸੁਣਦਾ ਇਹੋ ਹੀ ਹੈ ਧਮਕੀਆਂ ਦਿੰਦੇ ਚਾਹੇ ਰਾਹ ਗਲੀ ਘੇਰਦੇ ਨੇ ਭਾਈ ਤੁਸੀਂ ਇਹ ਸਾਡੇ ਨਾਲ ਫੈਸਲਾ ਕਰ ਦਿਉ ਸਾਡੇ ਨਾਲ ਸਲਾਹ ਕਰ ਲਓ ਅਤੇ ਰਾਹ ਗਲੀ ਨਾ ਆ ਜਾਂਦੇ ਨਿੱਕੇ ਨਿੱਕੇ ਨਿਆਣੇ ਜਾਂਦੇ ਨੇ ਇਹਦੇ ਇਹ ਤਾਂ ਆਪ ਚੇਰੇ ਕੋਈ ਤੁਰਿਆ ਨਹੀਂ ਜਾਂਦਾ ਅਤੇ ਇਹਦੇ ਬੱਚੇ ਜਾਂਦੇ ਨੇ ਰੇਹੜੀ ਲੈ ਕੇ ਪੱਠੇ ਲੈਣ ਤੁਹਾਡੇ ਘਰ ਵਾਲੇ ਉਹਨਾਂ ਦੀ ਮੇਰੀ ਭੈਣ ਜਿਹੜੀ ਗਈ ਆ ਸੰਦੀਪ ਸਿੰਘ ਆੜਤੀ ਆ ਜੋਗਿੰਦਰ ਸਿੰਘ ਦਾ ਮੁੰਡਾ ਜੋਗਿੰਦਰ ਸਿੰਘ ਅਤੇ ਇਹਨਾਂ ਦੋਵਾਂ ਪਿਓ ਪੁੱਤਾਂ ਦੇ ਰਾਹ ਦੇ ਨਾਲ ਆਪਣੇ ਡਰਾਈਵਰ ਨਾਲ ਮੇਰੀ ਭੈਣ ਇਹਨਾਂ ਘੱਲੀ ਹੈ ਮੇਨ ਦੋਸ਼ੀ ਇਹੀ ਨੇ ਇਹਨਾਂ ਇਹ ਘੱਲ ਕੇ ਅੱਗੋਂ ਗੱਲਾਂ ਕਰਦੇ ਨੇ ਇਹਨਾਂ ਨੂੰ ਸਾਰਾ ਹੀ ਪਤਾ ਵਾ ਵੀ ਉਹ ਹੈ ਕਿੱਥੇ ਆ ਉਸ ਨੂੰ ਇਹਨਾਂ ਪੈਸਾ ਦੇ ਚੜ੍ਹਾਇਆ ਅਤੇ ਸਾਡੀ ਬੇਇੱਜ਼ਤੀ ਕਰਾਉਣ ਵਾਸਤੇ ਵੀ ਇਹ ਜੋਗਿੰਦਰ ਸਿੰਘ ਆੜਤੀ ਹੈ ਅਤੇ ਮੁੰਡੇ ਨੇ ਸੰਦੀਪ ਨੇ ਇਹਨੇ ਸਾਡੀ ਬੇਇੱਜ਼ਤੀ ਕਰਾਉਣ ਵਾਸਤੇ ਉਹ ਮੁੰਡੇ ਨਾਲ ਕੁੜੀ ਕਢਾਈ ਹੈ ਇਹਨੂੰ ਫੋਨ ਵੀ ਆਉਂਦਾ ਵੈ ਸਭ ਕੁਝ ਹੁੰਦਾ ਅੱਗੋਂ ਮੈਨੂੰ ਟੀਚਰਾਂ ਕਰਦਾ ਵੈ ਮੈਂ ਕੁਝ ਵੀ ਜੋ ਮੈਨੂੰ ਹੋ ਜਾਵੇ ਇੱਕ ਸਰਵਨ ਸਿੰਘ ਆਈ ਐੱਸ ਹੁੰਦਾ ਚੌਂਕੀ ਦੇ ਹੱਚਵਾਲ ਅਤੇ ਪਤਾ ਨਹੀਂ ਕਿ ਮੈਨੂੰ ਇੰਨਾ ਨਹੀਂ ਪਤਾ ਵੀ ਥਾਣੇਦਾਰ ਆ ਉਹ ਸਰਵਨ ਸਿੰਘ ਆ ਇਹ ਸਾਰੇ ਮਿਲ ਕੇ ਨਾ ਇਹਨਾਂ ਮੇਰੀ ਭੈਣ ਦੀ ਇੱਜ਼ਤ ਸਾਡੇ ਘਰ ਦੀ ਇੱਜ਼ਤ ਇਹਨਾਂ ਰੋਲੀ ਆ ਸੰਦੀਪ ਮੇਨ ਦੋਸ਼ੀ ਸੰਦੀਪ ਅਤੇ ਸਰਵਨ ਸਿੰਘ ਚੌਂਕੀ ਹਰਚੋਵਾਲ ਜੋ ਕੁਛ ਕਰਾਇਆ ਸਰਵਨ ਸਿੰਘ ਨੇ ਕਈ ਵਾਰ ਲੱਖ ਲਿਆ ਦੋ ਲਿਆ ਮੇਰੇ ਕੋਲ ਰੁਪਈਆ 50,000 ਲੈ ਕੇ ਅੱਧੇ ਪੈਸੇ ਮੈਨੂੰ ਦੇ ਦਿੱਤੇ ਨੇ ਆਉਂਦਾ ਹੀ ਮੈਂ ਤੇਰੀ ਭੈਣ ਨੂੰ ਲੈ ਦਾਂਗਾ ਮੁੜ ਕੇ ਇਹਨੇ ਮੈਨੂੰ ਨਹਿਰ 'ਤੇ ਪੈਸੇ ਮੁੜੇ ਨੇ ਉਹ ਜਿਹੜੀ ਨਹਿਰ ਉੱਥੇ ਹੈ ਹੁੰਦੀ ਆਪਣੀ ਕਾਦੀਆਂ ਜਾਂਦੀਆਂ ਉਹਨਾਂ ਲਾਭਾ ਜੀ ਘਰਾਂ ਲਾਗੇ ਰਾਤ 6 ਵਜੇ ਉੱਥੇ ਮੇਰੇ ਬੁੱਝ 'ਚ ਇਹਨੇ ਪੈਸੇ ਪਾ ਦਿੱਤੇ ਨੇ ਅਤੇ ਜੇ ਨਹੀਂ ਮੈਂ ਸਹੁੰ ਖਾ ਕੇ ਆਉਂਦਾ ਇਹਨੇ ਮੇਰੇ ਬੁੱਝ 'ਚ ਪੈਸੇ ਪਾਏ ਨੇ ਅਤੇ ਆਉਂਦਾ ਸੀ ਜਾ ਕੰਮ ਤੇਰਾ ਹੋ ਜਾਵੇਗਾ ਅਤੇ ਸ਼ਾਮਾਂ ਨੂੰ ਮੈਂ ਆਣ ਕੇ ਵੇਖਣ ਡਿਆ ਵੀਰ ਜੀ ਇਹ ਆਣ ਕੇ ਸ਼ਰਾਬ ਨਾਲ ਰੱਜ ਕੇ ਇੱਕ ਦੂਜੇ ਨੂੰ ਗਾਲਾਂ ਕੱਢਣ ਦੇ ਨਾਲ ਭੰਗੜਾ ਪਾਉਂਦੇ ਹਨ ਇਹ ਨਹੀਂ ਇਹ ਗੱਲ ਇਹਨਾਂ ਨੂੰ ਚੌਂਕੀ ਵਾਲਿਆਂ ਸਾਰੇ ਜਿੰਨੇ ਮੁਲਾਜ਼ਮ ਨੇ ਇਹਨਾਂ ਨੂੰ ਕਿਸੇ ਗੁਰਦੁਆਰੇ ਚਾੜ ਦਿਉ ਨਹੀਂ ਤਾਂ ਸਾਰੇ ਜ਼ਿੰਮੇਵਾਰੀ ਇੱਕ ਮੇਨ ਸੰਦੀਪ ਹੈ ਜ਼ਿੰਮੇਵਾਰ ਮੇਰੀ ਕਸ਼ਟ ਇਹ ਹੈ ਮੇਰੇ ਕੁਝ ਵੀ ਮੈਂ ਕਰ ਜਾਂ ਮੇਰੇ ਮਨ ਜਾਂ ਮੈਂ ਮਰ ਜਾਂ ਕੁਝ ਵੀ ਹੋ ਜਾਵੇ ਮੈਨੂੰ ਸੰਦੀਪ ਅਤੇ ਸਰਵਨ ਸਿੰਘ ਚੌਂਕੀ 'ਚ ਜਿਹੜਾ ਹਰਚਵਾਲ ਹੈ ਉਹ ਜ਼ਿੰਮੇਵਾਰ ਹੈ ਇਹਨਾਂ ਮਿਲ ਕੇ ਮੇਰੀ ਭੈਣ ਸੰਦੀਪ ਉਹਨੂੰ ਪੈਸੇ ਦਿੰਦਾ ਮਸ਼ੀਨ ਦੇ ਚਲਾਉਣ ਵਾਸਤੇ ਮਿੱਟੀ 'ਚ ਕੀ ਪਰ ਉਹਨੂੰ ਲੱਖ ਦਿੰਦਾ ਮਹੀਨੇ ਦਾ ਕਿ 50,000 ਦਿੰਦਾ 10 ਦਿੰਦਾ ਇਹ ਨਹੀਂ ਮੈਨੂੰ ਪਤਾ ਉਹ ਸੰਦੀਪ ਨੂੰ ਦੰਦ ਕੱਢਦਾ ਇਹ ਸੰਦੀਪ ਨਾਲ ਸੰਦੀਪ ਤੇਰੇ ਡਰਾਈਵਰ ਨਾਲ ਗਈ ਹੈ ਤੂੰ ਦੱਸ ਇਹ ਦੋਵੇਂ ਜਣੇ ਨਹਿਰ 'ਤੇ ਹੱਸਦੇ ਹਨ ਵਾਹਿਗੁਰੂ ਜੀ ਤੇਰੇ ਡਰਾਈਵਰ ਨਾਲ ਗਈ ਹੈ ਤੂੰ ਦੱਸ ਇਹ ਦੋਵੇਂ ਜਣੇ ਨਹਿਰ 'ਤੇ ਹੱਸਦੇ ਹਨ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ ਮੈਂ ਇੰਨੀ ਗੱਲ ਹੀ ਕਰਨੀ ਸੀ ਬਾਅਦ 'ਚ ਜੋ ਵੀ ਮੈਂ ਕਰਾਂ
ਸੰਦੀਪ ਮੇਰਾ ਜ਼ਿੰਮੇਵਾਰ ਹੈ ਸੰਦੀਪ ਨੂੰ ਜੋ ਕੁਛ ਸੰਦੀਪ ਨੂੰ ਹੋਣਾ ਚਾਹੀਦਾ ਮੇਰੇ ਹੁਣ ਤੋਂ ਬਗੈਰ ਜੋ ਮੈਂ ਕਰਦਾ ਸਟੈਂਪ ਚੁੱਕ ਲਾਂ ਆਪਣਾ ਉਹ ਸੰਦੀਪ ਜ਼ਿੰਮੇਵਾਰ ਹੈ ਸਰ ਸੰਦੀਪ ਸੰਦੀਪ ਦਾ ਪਿਓ ਜ਼ਿੰਮੇਵਾਰ ਹੈ ਜੋ ਇਹ ਮੰਤਰੀਆਂ ਨਾਲ ਰਲੇ ਨੇ ਇਹ ਆਮ ਆਦਮੀ ਪਾਰਟੀ ਦੇ ਬੰਦੇ ਨੇ ਇਹ ਨਗਾਰ ਕੇ ਲੋਕਾਂ ਨੂੰ ਆਉਂਦੇ ਨੇ ਕਿ ਅਸੀਂ ਸਾਨੂੰ ਕੁਝ ਕਰ ਹੀ ਨਹੀਂ ਸਕਦਾ ਸਾਡੀ ਪਾਰਟੀ ਬੜੀ ਵਧੀਆ ਵਾ ਸਾਡੇ ਐਮ ਐਲ ਏ ਸਾਡੇ ਨਾਲ ਨੇ ਅਸੀਂ ਲੋਕਾਂ ਨੂੰ ਛਿੱਤਰ ਵੀ ਮਾਰਦੇ ਹਾਂ ਸਰਪੰਚ ਬਣੇ ਹਾਂ ਉਹਨਾਂ ਦੇ ਬੰਦਿਆਂ ਨੂੰ ਛਿੱਤਰ ਮਾਰੇ ਨੇ ਨਹੀਂ ਆਉਂਦਾ ਅਤੇ ਮੈਨੂੰ ਕਿਰੇ ਵੀ ਜਿੱਥੇ ਜਿੰਨਾ ਚਿਰ ਮੈਂ ਜੂੰਦਾ ਮੈਨੂੰ ਪੁੱਛ ਜਿੱਥੇ ਇਹਨਾਂ ਨੇ ਮੂੰਹ ਤੇ ਕਰਾ ਕੇ ਵੀ ਪੁੱਛ ਲਿਓ ਵਾਹਿਗੁਰੂ ਜੀ ਦਾ ਖਾਲਸਾ ਅਤੇ ਜੇ ਕੋਈ ਨਹੀਂ ਕਾਰਵਾਈ ਕਰਦੀ ਹੁੰਦੀ ਇਹਨਾਂ ਨਾਲ ਐਮ ਐਲ ਏ ਜਿਹੜਾ ਵਾ ਕੋਈ ਉਹ ਵੀ ਨਾਲ ਫਿਰ ਦੋਸ਼ੀ ਹੋਏਗਾ ਕਿਉਂਕਿ ਉਹ ਫੋਨ ਕਰਦਾ ਜ਼ਰੂਰ ਹੋਏਗਾ ਤਾਂ ਮੇਰੀ ਕਾਰਵਾਈ ਨਹੀਂ ਹੋਣੀ ਮੈਂ ਆਪਣਾ ਸਟੈਪ ਜੋ ਚੁੱਕ ਲਿਆ ਇਹਦੀ ਜ਼ਿੰਮੇਵਾਰੀ ਸੰਦੀਪ ਅਤੇ ਸਰਵਨ ਸਿੰਘ ਦੀ ਜੀ ਘਟਨਾ ਇਹ ਵਾਪਰੀ ਆ ਵੀ ਮੇਰੀ ਸਿਸਟਰ ਕਿਸੇ ਨਾਲ ਨਿਕਲ ਗਈ ਸਹੀ ਆ ਬਿਕਰਮਜੀਤ ਸਿੰਘ ਨਾਲ ਅਤੇ ਜਿੰਦੇ ਆੜਤੀ ਦਾ ਅਤੇ ਉਹਦੇ ਮੁੰਡੇ ਦਾ ਸੰਦੀਪ ਸਿੰਘ ਦਾ ਹੱਥ ਹੈ ਮਗਰ ਠੀਕ ਹੈ ਜੀ ਉਹਨਾਂ ਦਾ ਡਰਾਈਵਰ ਸੀ ਅਤੇ ਬ੍ਰਦਰ ਮੇਰਾ ਉਹਨਾਂ ਕੋਲ ਗਿਆ ਜਿਹਦੀ ਡੈਥ ਹੋਈ ਆ ਉਹਨਾਂ ਨੇ ਟੀਚਰਾਂ ਟੁਚਰਾਂ ਕੀਤੀਆਂ ਉਹਨੂੰ ਕਹਿੰਦੇ ਵੀ ਸਾਡੀ ਸਰਕਾਰ ਹੈ ਤੁਹਾਡਾ ਅਸੀਂ ਕੋਈ ਨਹੀਂ ਬਣ ਦੇਣਾ ਚਾਹੇ ਤਿੱਕ ਬਣਿਆ ਵੀ ਕੋਈ ਨਹੀਂ ਪੁਲਿਸ ਵੀ ਸਪੋਰਟ ਕਰਨ ਡਈ ਉਹਨਾਂ ਦੀ ਪੁਲਿਸ ਕੋਲ ਜਾਂਦੇ ਹਾਂ ਪੁਲਿਸ ਸੁਣਵਾਈ ਨਹੀਂ ਕਰਦੀ ਮੇਰੇ ਬ੍ਰਦਰ ਵੀ ਪਹਿਲਾਂ ਗਿਆ ਸੀ ਉਹਦੇ ਕੋਲ ਪੈਸੇ ਪੁਏ ਖਾਧੇ ਆ ਨਾਮ ਕੀ ਬ੍ਰਦਰ ਦਾ ਨਾਮ ਜਸਵਿੰਦਰ ਸਿੰਘ ਉਸ ਤੋਂ ਬਾਅਦ ਕੀ ਹੋਇਆ ਅਤੇ ਉਦੋਂ ਮੈਂ ਬਾਹਰ ਸੀ ਜੀ ਅਤੇ ਮੰਮੀ ਅਪਸੈਟ ਹੀ ਉਦੋਂ ਉਹਨਾਂ ਨੇ ਪਰਚੇ 'ਚ ਵੀ ਕੋਈ ਵੀਡੀਓ ਦਾ ਜ਼ਿਕਰ ਨਹੀਂ ਕੀਤਾ ਜਿਹੜੀ ਬ੍ਰਦਰ ਨੇ ਬਣਾਈ ਆ ਪਰਚੇ 'ਚ ਕੋਈ ਜ਼ਿਕਰ ਨਹੀਂ ਕੀਤਾ ਵੀਡੀਓ ਦਾ ਅਤੇ ਨਾ ਹੀ ਪੁਲਿਸ ਕੋਈ ਕਾਰਵਾਈ ਕਰਨ ਡਈ ਆ ਨਾ ਹੀ ਫੰਡ ਹੀ ਉਹਨਾਂ ਨੂੰ ਪੁਲਿਸ ਵੱਲ ਬੜੇ ਗੇੜੇ ਮਾਰੇ ਮੈਂ ਜਿੱਦਣ ਦਾ ਆਇਆ ਕੁਝ ਨਹੀਂ ਅੱਗੋਂ ਦੱਸਦੇ ਫੜ ਲੈਂਦੇ ਆ ਇਹਨਾਂ ਨੇ ਜੋਗਿੰਦਰ ਸਿੰਘ ਨੇ ਸੰਦੀਪ ਸਿੰਘ ਨੇ ਉਹਨੂੰ ਟੀਚਰਾਂ ਕੀਤੀਆਂ ਤੁਹਾਡੀ ਭੈਣ ਨਿਕਲ ਗਈ ਉਹ ਜੇ ਆ ਇੱਦਾਂ ਮਾਹੌਲ ਬਹੁਤ ਕੀਤੇ ਉਹਨੇ ਇਹ ਕਰਕੇ ਦਵਾਈ ਖਾ ਲਈ ਆਤਮ ਹੱਤਿਆ ਗਿਆ ਜਿਹੜੀ ਉਹਨਾਂ ਨੇ ਵੀਡੀਓ ਬਣਾਈ ਉਹ ਆਤਮ ਹੱਤਿਆ ਪਹਿਲਾਂ ਬਣਾਈ ਪਹਿਲਾਂ ਬਣਾਈ ਜੀ ਕੀ ਕਿਹਾ ਸੀ ਉਹਨਾਂ ਉਹ ਵੀਡੀਓ 'ਚ ਸਭ ਕੁਝ ਦੱਸਿਆ ਉਹਨੇ ਜੀ ਵੀ ਇਹਨਾਂ ਨੇ ਟੀਚਰਾਂ ਕੀਤੀਆਂ ਸਰਵਨ ਸਿੰਘ ਨੇ ਵੀ ਪੈਸੇ ਲਏ ਉਹਦੇ ਕੋਲ ਮੁੜ ਕੇ ਕਾਰਵਾਈ ਨਹੀਂ ਕੋਈ ਕੀਤੀ ਕੀ ਚਾਹੁੰਦੇ ਤੁਸੀਂ ਇਨਸਾਫ ਚਾਹੁੰਦੇ ਹਾਂ ਜੀ ਪੁਲਿਸ ਵੀ ਮਿਲੀ ਹੈ ਇਹਨਾਂ ਨਾਲ ਮਿਲੀ ਭਗਤੀ ਆ ਸਭ ਦੀ ਸਰ ਇਹ ਜਿਹੜਾ ਕੇਸ ਹੋਇਆ ਨਾ ਮੇਰੇ 'ਤੇ ਇਹ ਸਾਰਾ ਸਰ ਝੂਠਾ ਕੇਸ ਹੈ ਅਤੇ ਸਰ ਮੈਂ ਸਗੋਂ ਜਿੱਦਣ ਮੈਨੂੰ ਪਤਾ ਲੱਗਦਾ ਨਾ ਵੀ ਮੇਰੇ ਡਰਾਈਵਰ ਨੇ ਗਲਤ ਕੰਮ ਕਰਤਾ ਜਿਹੜਾ ਮੁੰਡਾ ਮਰਿਆ ਜਸਵਿੰਦਰ ਸਿੰਘ ਮੈਂ ਉਸ ਮੁੰਡੇ ਨਾਲ 3 ਦਿਨ ਉਹਦੇ ਨਾਲ ਜਾਂਦਾ ਰਿਹਾ ਉਹਦੀ ਭੈਣ ਲੱਭਣ ਵਾਸਤੇ ਜਿੱਥੇ ਉਹ ਕਹਿੰਦਾ ਰਿਹਾ ਮੈਂ ਉਹਦੇ ਨਾਲ ਜਾਂਦਾ ਰਿਹਾ ਉਹਦੇ ਕੋਲ 1 ਰੁਪਈਏ ਦਾ ਤੇਲ ਵੀ ਨਹੀਂ ਪਵਾਇਆ ਹਾਂ ਜੇ ਉਹਨਾਂ ਦੇ ਪਰਿਵਾਰ ਨੂੰ ਮੇਰੇ 'ਤੇ ਡਾਊਟ ਆ ਕੋਈ ਤਾਂ ਮੈਂ ਆਪਣਾ ਸਾਰਾ ਪਰਿਵਾਰ ਲੈ ਕੇ ਗੁਰਦੁਆਰਾ ਸਾਹਿਬ ਚਲਾ ਜਾਂਦਾ ਵਾਂ ਜੇ ਮੇਰਾ 1 ਪੁਆਇੰਟ ਵੀ ਕੋਈ ਦੋਸ਼ ਆ ਉਹਦੇ 'ਚ ਤਾਂ ਮੈਂ ਸਹੁੰ ਖਾਣ ਨੂੰ ਤਿਆਰ ਹਾਂ ਕੀ ਕਾਰਨ ਇਹਦੇ ਪਿੱਛੇ ਕਿਉਂ ਫਿਰ ਤੁਹਾਡਾ ਜਾਂ ਤੁਹਾਡੇ ਫਾਦਰ ਦਾ ਨਾਮ ਲੱਗ ਰਿਹਾ ਸਰ ਵੇਖੋ ਉਸ ਪਰਿਵਾਰ ਨਾਲ ਸਾਡਾ ਕੋਈ ਪੁਰਾਣੀ ਰੰਜਿਸ਼ ਨਹੀਂ ਇਹ ਪਿੰਡ ਦੇ ਵਿੱਚ ਕੁਝ ਪਾਰਟੀਬਾਜ਼ੀ ਹੋਣ ਕਰਕੇ ਇਹ ਸਾਰਾ ਕੰਮ ਹੋਇਆ ਉਹਨਾਂ ਦਾ ਕਹਿਣਾ ਕਿ ਉਹਨਾਂ ਦਾ ਇਕੱਲਾ ਜਿਹੜਾ ਬੇਟਾ ਸੀ ਉਹ ਹੀ ਘਰ 'ਚ ਕਮਾਉਣ ਵਾਲਾ ਸੀ ਬਾਕੀ ਜਿਹਨੂੰ ਕਮਾਉਣ ਵਾਲਾ ਹੋਣੀ ਸੀ ਉਹਨਾਂ ਹੁਣ ਕਮਾਉਣ ਵਾਲਾ ਵੀ ਚਲਾ ਗਿਆ ਉਹ ਉਲਟ ਉਹਨਾਂ ਦੇ ਪਰਿਵਾਰ ਨੂੰ ਤੁਸੀਂ ਧਮਕੀਆਂ ਦਿੰਦੇ ਹੋ ਵੀ ਸਾਡਾ ਕੀ ਕਰਦਾ ਸਰ ਵੇਖੋ ਕਮਾਉਣ ਵਾਲੇ 2 ਬੇਟੇ ਉਹਨਾਂ ਦੇ ਬਾਹਰ ਸੀ ਇੱਕ ਸ਼ਮਸ਼ੇਰ ਸਿੰਘ ਅਤੇ ਬਲਜੀਤ ਸਿੰਘ ਅਤੇ ਹੁਣ ਵੀ ਅਜੇ ਤੱਕ ਉਹ ਪਰਿਵਾਰ ਨੂੰ ਅਸੀਂ ਕੋਈ ਧਮਕੀ ਨਹੀਂ ਦਿੱਤੀ ਸਗੋਂ ਇੱਥੇ ਮੈਨੂੰ 1 ਵਾਰੀ ਮਿਲਿਆ ਤਾਂ ਮੈਂ ਉਹਨਾਂ ਨੂੰ ਸਗੋਂ ਸਮਝਾਇਆ ਸ਼ਮਸ਼ੇਰ ਸਿੰਘ ਮੁੰਡਾ ਉਹਨੂੰ ਵੀ ਮੈਂ ਸਮਝਾਇਆ ਇੱਕ ਬਲਜੀਤ ਸਿੰਘ ਉਹਦਾ ਵੱਡਾ ਭਰਾ ਛੋਟਾ ਭਰਾ ਸੀ ਉਹਨੂੰ ਵੀ ਮੈਂ ਸਮਝਾਇਆ ਵੀ ਸਾਡਾ ਅਸੀਂ ਬੇਦੋਸ਼ੀ ਹਾਂ ਕਿਉਂਕਿ ਉਹ ਦੋਵੇਂ ਭਰਾ ਬਾਹਰ ਰਹਿੰਦੇ ਸੀ ਉਹਨਾਂ ਨੂੰ ਹੀ ਪਤਾ ਸਾਰੀ ਗੱਲ ਦਾ ਫਿਰ ਇੱਕ ਉਹਨਾਂ ਦਾ ਭਰਾ ਵੱਡਾ ਜੋਗਾ ਉਹਨੂੰ ਮੈਂ ਸਾਰੀ ਗੱਲ ਸਮਝਾਈ ਵੀ ਅਸੀਂ ਬੇਦੋਸ਼ੀ ਹਾਂ ਜੇ ਸਾਡੇ 'ਤੇ ਤੁਹਾਨੂੰ ਲੱਗਦਾ ਸਾਡੇ 'ਤੇ ਕੋਈ ਡਾਊਟ ਹੈ ਤਾਂ ਆਪਾਂ ਗੁਰਦੁਆਰਾ ਜਾਣ ਨੂੰ ਤਿਆਰ ਹਾਂ ਕਿਸੇ ਵੀ ਧਰਮ ਦੇ ਵਿੱਚ ਜਿਹਦੇ 'ਤੇ ਤੁਸੀਂ ਯਕੀਨ ਰੱਖਦੇ ਹੋ ਚਾਹੇ ਹਿੰਦੂ ਚਾਹੇ ਸਿੱਖ ਚਾਹੇ ਮੁਸਲਮਾਨ ਆਪਾਂ ਉੱਥੇ ਗੁਰਦੁਆਰਾ ਸਾਹਿਬ ਜਾਣ ਨੂੰ ਤਿਆਰ ਹਾਂ ਪੁਲਿਸ ਸਰ ਜਿਹੜਾ ਮੇਨ ਦੋਸ਼ੀ ਹੈ ਜਿਹਨੇ ਗਲਤ ਕੰਮ ਕੀਤਾ ਉਹਨੂੰ ਅਰੈਸਟ ਕਰਤਾ ਸੀ ਪੁਲਿਸ ਨੇ ਉਹ ਮੇਰੇ ਖਿਆਲ ਸਾਹਿਬ ਜ਼ਮਾਨਤੀ ਵੀ ਆ ਗਿਆ ਅਤੇ ਇਸ ਟਾਈਮ ਸਾਡੀ ਇਨਕੁਆਇਰੀ ਚੱਲਦੀ ਪਈ ਹੈ ਵੇਖੋ ਜੀ ਸਾਡਾ ਤਾਂ ਲੈਣਾ ਦੇਣਾ ਇਸ ਗੱਲ ਦੇ ਵਿੱਚ ਕੋਈ ਵੀ ਨਹੀਂ ਨਾ ਕੋਈ ਸਾਨੂੰ ਪਤਾ ਕੀ ਬਣਿਆ ਕਿੱਦਾਂ ਬਣਿਆ ਸਾਡਾ ਡਰਾਈਵਰ ਜ਼ਰੂਰ ਮਸ਼ੀਨ ਚਲਾਉਂਦਾ ਸੀ ਜੀ ਅਤੇ ਉਹ ਮਤਲਬ ਇਹਨਾਂ ਨੇ ਘਰ ਵਾਲਿਆਂ ਦਾ ਤਾਂ ਦੋਸ਼ ਕੋਈ ਨਹੀਂ ਗਾ ਮਤਲਬ ਪਾਰਟੀ ਦੇ ਵਿੱਚ ਆਣ ਕੇ ਸਾਨੂੰ ਪਾਰਟੀ ਨੇ ਪਰੇਸ਼ਾਨ ਕੀਤਾ ਉਹਨਾਂ ਨੇ ਸਾਡੇ ਉਲਟ ਚੱਲੇ ਨੂੰ ਅਸੀਂ ਧਮਕੀ ਕਾਹਦੀ ਦੇਣੀ ਹੈ ਜੀ ਅਸੀਂ ਧਮਕੀ ਦੇ ਸਕਦੇ ਹਾਂ ਦੋ ਅਸੀਂ ਪਿਓ ਪੁੱਤਾਂ ਆਪਣੇ ਕੰਮ ਕਾਰ ਨਾਲ ਰੁੱਝੇ ਹਾਂ ਸਾਡਾ ਤਾਂ ਕੰਮ ਦੇ ਵਿੱਚ ਕਿਤੇ ਟਾਈਮ ਨਹੀਂ ਗਾ ਸਿਰ ਖੁਰ ਕਰਨੇ ਅਸੀਂ ਧਮਕੀਆਂ ਕਾਹਦੀਆਂ ਦੇਣੀਆਂ ਸਭ ਝੂਠ ਮਾਰ ਦੇਣੇ ਉਹ ਮਾਮਲਾ ਇਹ ਵੀ ਲੜਕਾ ਜਿਹੜਾ ਉੱਥੇ ਹੈਗਾ ਸੀ ਉਹ ਜੇ ਸੀ ਵੀ ਚਲਾਉਂਦਾ ਸੀ
ਜਿਹਨੇ ਸੂਸਾਈਡ ਕੀਤਾ ਉਹਦੇ ਘਰ ਆਉਣ ਜਾਣੀ ਸੀ ਕੋਈ ਮਾੜਾ ਮੋਟਾ ਉਹਦੇ ਨਾਲ, ਉਹਦੀ ਭੈਣ ਵੀ ਬਾਲਗ ਹੀ ਗਈ, ਉਹ ਦੋਵਾਂ ਨੇ ਭੱਜ ਕੇ ਵਿਆਹ ਕਰਾ ਲਿਆ ਸੀ। ਉਹਦੇ ਚੱਕਰ 'ਚ ਮੁੰਡੇ ਨੇ ਆਪਣੀ ਸੂਸਾਈਡ ਕਰ ਲਈ। ਸੂਸਾਈਡ 'ਤੇ ਉਹਦੀ ਮਾਤਾ ਦੇ ਬਿਆਨ 'ਤੇ ਲੜਕੇ ਦੀ 306 ਦਾ ਮੁਕਦਮਾ, ਮੁਕਦਮਾ ਨੰਬਰ ਹੈਗਾ ਜੀ 92-30-23 ਜੁਰਮ 306 ਤਹਿਤ ਥਾਣਾ ਸ੍ਰੀ ਨਗਰ ਦਰਜ ਕੀਤਾ ਗਿਆ। ਅਤੇ ਜਿਹੜਾ ਮੇਨ ਦੋਸ਼ੀ ਆ ਬਿਕਰਮਜੀਤ ਸਿੰਘ ਅਰੈਸਟ ਕਰ ਲਿਆ ਗਿਆ, ਅਤੇ ਦੋ ਦੋਸ਼ੀ ਆ ਉਹਨਾਂ ਦੀ ਇਨਕੁਆਇਰੀ ਚੱਲ ਰਹੀ ਆ DSP ਸਾਹਿਬ ਪਾਸ ਪੈਂਡੇਗਾ। ਇਹ ਸੰਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਅਤੇ ਜੋਗਿੰਦਰ ਸਿੰਘ ਪੁੱਤਰ ਜਗੀਰ ਸਿੰਘ ਵਾਸੀ ਨਕੀਰੀ ਫਗਾਨਾ। ਤਫਤੀਸ਼ ਚੱਲਣ ਰਹੀ ਆ ਜੀ, ਜੋ ਵੀ ਹਾਲਾਤ ਸਾਹਮਣੇ ਆਉਣਗੇ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ।